गुजारो तिया कुख दे विच ना मारो सदा सदा मापियां दे कर दी खैर मनाउंदियां ने पट्ठे दे काम कर रही है के लड़की चेहरे पे मुस्कान है स्माइल है लेकिन दिल विच किन्ना दर्द है ये सिर्फ यही जानती है। सर मैं छोटी जी सी ते 10 का साल हो गई मेनू कॉलिंग ते जो पापा जी ब्रदर आ ने डैडी मते नाल भी जावे ने छोटी जी उन नाल वेख के मैं स्पेशल हो गया ते हुन भी जब जब शाम नु ते टाइम लगदा ओ नौकर याद हो जांदा ने ते सारा दिन फिर ते सर बस घर दे हालात कुछ गरीबी दा करके क्योंकि सारे काम जड़े हो पैसे ना होने मैं चाहनी कि डैडी उन्हें तेरे सपना पूरा होया तो वह उन्होंने सपना मैं पूरा करा तो जे दर्शक मेरी सपोर्ट करन वध तों वध मेरी हेल्प करन फिर मैं कुछ कर ओपावें पोटा पोटा चढ़ो मैनू यार दी बली चन्नो कहंदी मैं ता जाने सोने यार दी गली चन्नो कहंदी मैं ता जाने सोने यार दी गली देखो जी गरीबी कहंदे काश कदे गरीब रे चाह हो तो जब जे गरीबी है ते मजल नहीं ते मजल है धरती कहा जाता है इसे पंजाब चो कई महान योधे भी हुए हैं इसे पंजाब ही कई ऐसे गायककार संगीतकार एक्टर भी जो इतों उठ के तो बॉलीवुड गए ने कई नाम शख्सियत भी हुई ने क्योंकि पंजाब टैलेंट की कोई घाट नहीं कमी है तो सिर्फ उसनों पछाणन की सो अज सा ऐसी हस्ती मौजूद है जिस में टैलेंट तो बहुत आ लेकिन उसकी बाह फंड वाला कोई नहीं है क्योंकि गरीब घराने चो है गरीब घराने टैलेंट हमेशा दबिया रहता आसा हमेशा दबिया रह जाती हैं क्योंकि जो असी टैलेंट की गल करिए टैलेंट के हर इंसान च होंदा उसको लभना पैंदा उसको तराशना पैंदा उस टैलेंट तराशन के बाद जो उसको बाहर निकल के आता तो उसको तराशन वास्ते कई चीज़ों की लोड़ पैंदी है पैसे की लोड़ पैंदी है कई साथ की लोड़ पैंदी है जो अज असी तुहानू जिस तरह रूबरू करा रहे हैं टैलेंट तो काफ़ी है लेकिन गरीबी होने के कारण वो मिट्टी में दबके ही रह चुका है जो बिल्कुल जो तस्वीर तुम सामने देख रहे हो जिहड़ी लड़की पट्ठे ते इट्टां पत्थ रही है वो लड़की काफ़ी अच्छा गाँवी है गाँवी बहुत अच्छा है स्टेजा भी ला चुकी है जगराते भी कर चुकी है लेकिन एक गरीब घराने हो के बावजूद ही वो इस भट्ठे का काम कर रही है सो सुपना सी उसके पिता जी का कि मैं एक चंगा गायक बना सो उसका सुपना तो पूरा हो नहीं सकया गरीबी कारण उसने उही सुपना अपनी धी के देखा धी की आवाज़ सोनी सी उसनों रियाज भी कराया अपने नाल जगराते भी लैके गया लेकिन काम उथे का उथे ही है क्योंकि गरीबी कारण कोई बाह फंड वाला नहीं है तो तुम देख रहे हो तस्वीर किस तरह वो मजबूर हो गए पट्ठे ते अपने परिवार नाल इटा का काम कर रही क्योंकि सारा परिवार ही हुण इटा का काम करता है तो गुजारा इस नाल चलता है सो गलबात भी करांगे रूबरू भी करावांगे तुहानू इस लड़की नाल हाँ जी एक मिनट तुसीं कहां खड़े हो तां जो असीं चंगी तरह गलबात कर सकीए ये साढ़े चैनल वाल तुहानू सत श्री अकाल जी आया नू ਅਸਾ ਤੇ ਗੱਲ ਕਰਦੇ ਆ ਰਿਆਜ਼ ਦੀ ਤੇ ਰਿਆਜ਼ ਤੁਸੀਂ ਕਿਸੇ ਕੋਲ ਸਿੱਖਿਆ ਜਾਂ ਆਪ ਹੀ ਤੁਹਾਨੂੰ ਫਾਦਰ ਸਾਹਿਬ ਹੀ ਕਰਾਉਂਦੇ ਰਹੇ ਨੇ ਨਹੀਂ ਡੈਡੀ ਕਰਾਉਂਦੇ ਰਹੇ ਨੇ
ਤੇ ਹੁਣ ਵੀ ਜਦੋਂ ਸ਼ਾਮ ਨੂੰ ਕਿਤੇ ਟਾਈਮ ਲੱਗਦਾ ਉਦੋਂ ਰਿਆਜ਼ ਹੋ ਜਾਂਦਾ ਨੇ ਤੇ ਸਾਰਾ ਦਿਨ ਫਿਰ ਇੱਥੇ ਬਾਕੀ ਰਿਆਜ਼ ਕਰਨ ਤੋਂ ਬਾਅਦ ਤੇ ਕੰਮ ਭੱਠੇ ਤੇ ਹਾਂਜੀ ਕੀ ਕਰਨ ਬੰਦੇ ਆ ਵੀ ਤੁਹਾਡੇ ਵਿੱਚ ਟੈਲੈਂਟ ਵੀ ਕਾਫੀ ਆ ਆਵਾਜ਼ ਵੀ ਸੋਹਣੀ ਆ ਤੇ ਤੁਹਾਨੂੰ ਅਜੇ ਉਹ ਮੁਕਾਮ ਨਹੀਂ ਮਿਲਿਆ ਉਹ ਸੁਪਨਾ ਨਹੀਂ ਪੂਰਾ ਹੋਇਆ ਜੋ ਤੁਸੀਂ ਮਨ 'ਚ ਵੇਖਿਆ ਹਾਂਜੀ ਸਰ ਬਸ ਘਰ ਦੇ ਹਾਲਾਤ ਤੇ ਕੁਝ ਗਰੀਬੀ ਦਾ ਕਰਕੇ ਕਿਉਂਕਿ ਸਾਰੇ ਕੰਮ ਜਿਹੜੇ ਉਹ ਪੈਸੇ ਨਾਲ ਹੁੰਦੇ ਆ ਜੀ ਉਹਦੇ ਕੋਲ ਪੈਸਾ ਹੋਵੇ ਤਾਂ ਉਹ ਕੁਝ ਵੀ ਕਰ ਸਕਦਾ ਹੈ ਜੀ ਬਿਲਕੁਲ ਮੈਂ ਸਹਿਮਤ ਹਾਂ ਇਸ ਗੱਲ ਨਾਲ ਤੁਹਾਡਾ ਕਿਉਂਕਿ ਪੈਸਾ ਹੋਵੇ ਜਿਸ ਤਰ੍ਹਾਂ ਤੁਹਾਡੀ ਆਵਾਜ਼ ਆ ਤੁਸੀਂ ਕੋਈ ਕੈਸ਼ਨ ਵੀ ਕਰ ਸਕਦੇ ਹੋ ਜਾਂ ਕੋਈ ਅਪਰੋਚ ਕਰਕੇ ਕਿਤੇ ਸਟੇਜਾਂ ਤੇ ਵੱਡੇ ਸਟੇਜ ਤੇ ਵੀ ਗਾ ਸਕਦੇ ਹੋ ਹਾਂਜੀ ਤੇ ਗੱਲ ਕਰੀਏ ਤੇ ਪਿੰਡ ਵਾਲਿਆਂ ਦੀ ਹਾਂਜੀ ਗਾਉਂਦੇ ਸੋਣਾ ਉਹ ਪਿੰਡ 'ਚ ਵੀ ਕਈ ਸਟੇਜ 'ਤੇ ਲਾਏ ਤੁਸੀਂ ਨਹੀਂ ਸਰ ਪਿੰਡ 'ਚ ਨਹੀਂ ਗਏ ਕਿਉਂ ਪਿੰਡ ਵਾਲੇ ਲਵਾਏ ਨਹੀਂ ਕੀ ਚੱਕਰ ਆ ਨਹੀਂ ਨਹੀਂ ਪਿੰਡ ਵਾਲੇ ਸਗੋਂ ਮਜ਼ਾਕ ਬਣਾਉਂਦੇ ਇਸ ਗੱਲ ਨੂੰ ਹਾਂਜੀ ਬਾਹਰੋਂ ਗੱਲਾਂ ਕਰ ਸਕਦੇ ਆ ਕਦੀ ਨਹੀਂ ਉਹਨਾਂ ਨੇ ਕਿਹਾ ਕਿ ਜਾਂ ਸਾਡੇ ਪਿੰਡ ਦੀ ਕੁੜੀ ਗਾਉਂਦੀ ਆ ਇੱਕ ਗਾਣਾ ਉਹਨੂੰ ਵੀ ਦਿੱਤਾ ਜਾਏ ਬੋਲਣ ਵਾਸਤੇ ਹਾਂਜੀ ਜੀ ਇੱਕ ਗੱਲ ਕਰੀ ਤਾਂ ਮਤਲਬ ਪਿੰਡ ਵਾਲੇ ਸੜਦੇ ਨੇ ਵੀ ਸਾਡੀ ਕੋਈ ਯਾਨੀ ਕਿ ਥੱਲੇ ਤਬਕੇ ਤੋਂ ਕੋਈ ਉੱਠ ਕੇ ਉੱਪਰ ਸਾਡੇ ਤੋਂ ਉੱਪਰ ਨਾ ਹੋ ਜਾਏ ਹਾਂਜੀ ਠੀਕ ਆ ਜੀ ਬਾਹਰੋਂ ਕਲਾਕਾਰ ਮੰਗਾਉਣੇ ਆ ਜਿਵੇਂ ਇੱਕ ਪੰਜਾਬੀ ਚ ਕਹਾਵਤ ਵੀ ਹੈਗੀ ਆ ਵੀ ਘਰ ਕੀ ਘਰ ਕਾ ਜੋਗੀ ਜੋਗੜਾ ਦੇ ਬਾਹਰ ਕਾ ਜੋਗੀ ਸਿੱਧ ਠੀਕ ਆ ਜੀ ਜੇ ਉਹ ਘਰ ਵਿੱਚ ਪਿੰਡ ਵਿੱਚ ਏਡੀ ਸੋਹਣੀ ਗਾਇਕ ਹੈਗੀ ਆ ਉਹਦੇ ਕੋਲ ਅਸੀਂ ਜਗਰਾਤੇ ਕਰਵਾ ਸਕਦੇ ਆ ਤਾਂ ਜੋ ਉਹਦਾ ਘਰ ਬਾਹਰ ਵੀ ਚੱਲ ਸਕੇ ਉਸ ਨਾਲ ਅਤੇ ਉਹ ਥੋੜੀ ਗਾਹ ਵੀ ਆ ਸਕੇ ਲੋਕਾਂ ਦੇ ਵਿੱਚ ਵਿੱਚ ਵੀ ਸਕੇ ਗੱਲ ਕਰੀਏ ਫਾਦਰ ਸਾਹਿਬ ਵੀ ਭੱਠੇ ਦੇ ਕਰਦੇ ਨੇ ਤੇਰਾ ਸਾਰਾ ਪਰਿਵਾਰ ਹੀ ਭੱਠੇ ਦੇ ਕੰਮ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਕਿੰਨੇ ਪੈਸੇ ਬਣਾ ਲੈਂਦੇ ਤੁਸੀਂ ਸਰ ਹਫਤੇ ਬਾਅਦ ਹੀ ਰੁਪਿਆ ਮਿਲਦਾ ਉਹਦੇ ਨਾਲ ਹੀ ਥੋੜਾ ਬਹੁਤ ਘਰ ਦਾ ਸਰ ਖਰਚਾ ਇੱਕ ਹਫਤੇ 1000 ਰੁਪਏ 1000 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਹਫਤੇ ਜੇ ਗੱਲ ਕਰੀਏ 100 ਰੁਪਏ ਦਾ ਦੁੱਧ ਹੀ ਆ ਜਾਂਦਾ ਤੇ ਬਾਕੀ ਰਾਸ਼ਨ ਪਾਣੀ ਜੇ ਰੱਬ ਨਾ ਕਰੇ ਕੋਈ ਬਿਮਾਰ ਪੈ ਜੇ ਉਸ ਦੀ ਵੀ ਦਵਾ ਦਾਰੂ ਕਰਨੀ ਪੈਂਦੀ ਹੈ ਔਖਾ ਸੌਖਾ ਟਾਈਮ ਪਾਸ ਕਰ ਲਈਦਾ ਤੁਸੀਂ ਦੇਖ ਰਹੇ ਹੋ ਵੀ ਭੱਠੇ ਦੇ ਕੰਮ ਕਰ ਰਹੀ ਹੈ ਇੱਕ ਲੜਕੀ ਚਿਹਰੇ ਤੇ ਮੁਸਕਾਨ ਹੈ ਸਮਾਈਲ ਹੈ ਲੇਕਿਨ ਦਿਲ ਵਿੱਚ ਕਿੰਨਾ ਦਰਦ ਹੈ ਇਹ ਸਿਰਫ ਇਹੀ ਜਾਣਦੀ ਹੈ ਕਿਉਂਕਿ ਗਰੀਬੀ ਤਬਕੇ ਦੇ ਹੋ ਕੇ ਵਿੱਚ ਰਹਿ ਕੇ ਗੁਜ਼ਾਰਾ ਕਰਦੀ ਹੈ ਭੱਠੇ ਕੰਮ ਕਰਦੀ ਸਾਰਾ ਟੱਬਰ ਹੀ ਭੱਠੇ ਦੇ ਕੰਮ ਕਰਦਾ ਅਤੇ ਫਿਰ ਵੀ ਸਮਾਈਲ ਕਰ ਰਹੀ ਹੈ ਕਿਉਂਕਿ ਹੁਣ ਬਹੁਤ ਵਧੀਆ ਹੈਗਾ ਦੇਖੋ ਆਵਾਜ਼ ਬਹੁਤ ਸੋਹਣੀ ਹੈ ਲੇਕਿਨ ਉਸ ਮੁਕਾਮ ਤੇ ਕਰੇ ਪਹੁੰਚੀ ਜਿਸ ਤੇ ਇਸ ਨੇ ਸੁਪਨਾ ਦੇਖਿਆ ਸੀ ਗਾਇਕਰ ਬਣਨ ਦਾ ਗੱਲ ਕਰੀਏ ਤੇ ਹੁਣ ਤੱਕ ਤੁਸੀਂ ਕਿੰਨੀਆਂ ਸਟੇਜਾਂ ਲਾ ਚੁੱਕੇ ਕਿੰਨੇ ਕਿੰਨੇ ਜਾ ਚੁੱਕੇ ਹੋ ਰੂਹਾਨੀ ਜੀ ਇੱਕ ਪਰਸਨਲ ਸਵਾਲ ਆ ਵੀ ਘਰ ਵਿੱਚ ਚਲੋ ਇੰਨੀ ਗਰੀਬੀ ਵੀ ਹੈਗੀ ਆ ਤੁਹਾਡਾ ਟੈਲੈਂਟ ਇੱਥੇ ਕੱਲੇ ਬਹਿ ਕੇ ਵੀ ਰੱਬ ਨੂੰ ਵੀ ਕੋਸਦੇ ਹੋਵੋਗੇ ਤੁਸੀਂ ਫਿਰ ਮੈਂ ਕੁਝ ਕਰ ਸਕਦੀ ਸੀ ਬਿਲਕੁਲ ਦਰਸ਼ਕਾਂ ਦੀ ਮਦਦ ਮੰਗੀ ਆ ਸਰੋਤਿਆਂ ਦੀ ਮਦਦ ਮੰਗੀ ਆ ਦਰਸ਼ਕਾਂ ਦੀ ਵੀ ਕਮ ਸੇ ਕਮ ਬਾਹ ਫੜੀ ਜਾਏ ਤਾਂ ਜੋ ਉਹਦਾ ਸੁਪਨਾ ਪੂਰਾ ਹੋ ਸਕੇ ਸੋ ਮੈਂ ਦਰਸ਼ਕਾਂ ਨੂੰ ਕਈ ਵਾਰੀ ਕਿਹਾ ਵੀ ਬਹੁਤ ਸੋਹਣੀ ਆਵਾਜ਼ ਆ ਦਰਸ਼ਕ ਵੀ ਕਹਿੰਦੇ ਹੁਣੇ ਆਵਾਜ਼ ਸੋਹਣੀ ਆ ਪਰ ਸਾਨੂੰ ਗਾ ਕੇ ਸੁਣਾਇਆ ਸਾਡੇ ਦਰਸ਼ਕਾਂ ਨੂੰ ਕੋਈ ਵਧੀਆ ਜਿਹਾ ਸੋਹਣਾ ਜਿਹਾ ਗੀਤ ਗਾ ਕੇ ਦੱਸੋ ਤਾਂ ਦਰਸ਼ਕਾਂ ਨੂੰ ਪਤਾ ਲੱਗ ਸਕੇ ਵੀ ਤੁਹਾਡੀ ਆਵਾਜ਼ ਕਿੰਨੀ ਸੁਰੀਲੀ ਹੈ ਹੋ ਲੋਕੋ ਨਾ ਕਹਿਰੀ ਗੁਜ਼ਾਰੋ ਤੀਆਂ ਕੁੱਖ ਦੇ ਵਿੱਚ ਨਾ ਮਾਰੋ ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਪੁੱਤ ਵੰਡਾਉਣ ਜ਼ਮੀਨਾਂ ਤੀਆਂ ਦੁੱਖ ਵੰਡਾਉਂਦੀਆਂ ਨੇ ਹੋਏ ਪੁੱਤ ਵੰਡਾਉਣ ਜ਼ਮੀਨਾਂ ਤੀਆਂ ਦੁੱਖ ਵੰਡਾਉਂਦੀਆਂ ਨੇ ਧੀ ਬਣ ਕੇ ਜ਼ਿੰਦਗੀ ਵਿੱਚ ਕਈ ਕਿਰਦਾਰ ਨਿਭਾਉਂਦੀ ਕਦੇ ਭੈਣ ਕਦੇ ਪਤਨੀ ਤੇ ਕਦੇ ਮਾਇਕ ਮਾਉਂਦੀ ਏ ਕੈਸਾ ਦਸਤੂਰ ਵੇ ਲੋਕੋ ਕੁਝ ਤੇ ਸਮਝੋ ਕੁਝ ਤੇ ਸੋਚੋ ਕਦੇ ਵਿਚਾਰੀਆਂ ਗਊਆਂ ਕਦੇ ਚਿੜੀਆਂ ਅੱਖ ਮਾਉਂਦੀਆਂ ਨੇ ਪੁੱਤ ਵੰਡਾਉਣ ਜ਼ਮੀਨਾਂ ਤੀਆਂ ਦੁੱਖ ਵੰਡਾਉਂਦੀਆਂ ਨੇ ਹੋਏ ਪੁੱਤ ਵੰਡਾਉਣ ਜ਼ਮੀਨਾਂ ਤੀਆਂ ਦੁੱਖ ਵੰਡਾਉਂਦੀਆਂ ਨੇ ਲੋਕੋ ਨਾ ਕਹਿਰ ਗੁਜ਼ਾਰੋ ਹੋ ਜੀ ਬਿਲਕੁਲ ਦਰਸ਼ਕਾਂ ਨੂੰ ਸੁਣਾਈ ਆਵਾਜ਼ ਕਿੰਨੀ ਪਿਆਰੀ ਆਵਾਜ਼ ਹੈ ਸੁਰੀਲੀ ਹੈ
ਅਤੇ ਪੂਰੇ ਸੁਰਾਂ ਚ ਸੋ ਦੇਖ ਸਕਦੇ ਹੋ ਤੁਸੀਂ ਵੀ ਆ ਇਹਨਾਂ ਦੇ ਫਾਦਰ ਸਾਹਿਬ ਨੇ ਜੋ ਪੱਠੇ ਤੇ ਕੰਮ ਕਰ ਰਹੇ ਕਿਉਂਕਿ ਸਾਰਾ ਟੱਬਰ ਹੀ ਇਸੇ ਕੰਮ ਤੋਂ ਕਮਾ ਕੇ ਰੋਜ਼ੀ ਰੋਟੀ ਆਪਣੀ ਚਲਾਉਂਦਾ ਹੈ ਸੋ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਲੇਕਿਨ ਜੋ ਸੁਪਨੇ ਹਨ ਇਸ ਲੜਕੀ ਦੇ ਕਿ ਮੈਂ ਇੱਕ ਚੰਗੀ ਸਿੰਗਰ ਬਣਾ ਚੰਗੀ ਗਾਇਕਾਰ ਬਣਾ ਲੇਕਿਨ ਕਿਸਮਤ ਨੂੰ ਇਹ ਅੱਜ ਤੱਕ ਮਨਜ਼ੂਰ ਨਹੀਂ ਹੈਗਾ ਸੋ ਸਾਡੇ ਸਰੋਤਿਆਂ ਦੇ ਜੇ ਮਿਹਰ ਹੋ ਜਾਏ ਤਾਂ ਇਹ ਵੀ ਸੁਪਨਾ ਪੂਰਾ ਹੋ ਜਾਏਗਾ ਸੋ ਗੱਲ ਵੀ ਕਰਾਂਗੇ ਉਹਨਾਂ ਫਾਦਰ ਸਾਹਿਬ ਵਾਲਾ ਵੀ ਜੀ ਇੱਕ ਮਿੰਟ ਆਇਓ ਇੱਧਰ ਜਾ ਜੀ ਇਹ ਫਾਦਰ ਸਾਹਿਬ ਨੇ ਇਹਨਾਂ ਦੇ ਤੇ ਗੱਲ ਕਰਦੇ ਇਹਨਾਂ ਨਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਂ ਜੀ ਸਤਨਾਮ ਫੁੱਲ ਇਹ ਸਤਨਾਮ ਫੁੱਲ ਜੀ ਤੁਹਾਡਾ ਵੀ ਸੁਪਨਾ ਸੀ ਕਿ ਮੈਂ ਵੀ ਇੱਕ ਚੰਗਾ ਗਾਇਕ ਬਣਾ ਕਿਉਂ ਨਹੀਂ ਪੂਰਾ ਹੋ ਸਕਿਆ ਦੇਖੋ ਜੀ ਗਰੀਬੀ ਕਹਿੰਦੇ ਆਸ਼ਕਾ ਤੇ ਗਰੀਬ ਦੇ ਚਾਹ ਹੋਣ ਨਾ ਪੂਰੇ ਕਿਉਂਕਿ ਜਦ ਜੇ ਗਰੀਬੀ ਹੈ ਤੇ ਮਜ਼ਲ ਨਹੀਂ ਜੇ ਮਜ਼ਲ ਆ ਫਿਰ ਗਰੀਬੀ ਪਿੱਛੇ ਰਹਿ ਜਾਂਦੀ ਕਿਉਂਕਿ ਪਰਮਾਤਮਾ ਦੇ ਹੱਥ 'ਚ ਆ ਕਿਉਂਕਿ ਜਦੋਂ ਵੀ ਚੁੱਕਣ ਲੱਗਦਾ ਉਹਦਾ ਪਤਾ ਨਹੀਂ ਲੱਗਦਾ ਅਤੇ ਜਦੋਂ ਨਹੀਂ ਚੁੱਕਦਾ ਤਾਂ ਇੱਕ ਝਾੜੀ 'ਚ ਪਏ ਭਾਂਡੇ ਵਾਂਗੂ ਆ ਕਹਿੰਦੇ ਜੇ ਤਾਂ ਉਹ ਖੜਕ ਪਿਆ ਤਾਂ ਕੋਈ ਨਾ ਕੋਈ ਚੁੱਕ ਲਿਆ ਜੇ ਨਾ ਖੜਕਿਆ ਉੱਥੇ ਤਾਂ ਝਾੜੀ 'ਚ ਪੈ ਰਹਿਣਾ ਜੀ ਬਿਲਕੁਲ ਬੜੀ ਵਧੀਆ ਗੱਲ ਕੀਤੀ ਹੈ ਸੋ ਤੁਹਾਡਾ ਸੁਪਨਾ ਤਾਂ ਲੜਕੀ ਨੇ ਪੂਰਾ ਕਰਨਾ ਆਵਾਜ਼ ਵੀ ਸੁਣੀ ਹੈ ਲੇਕਿਨ ਉਹ ਵੀ ਗੱਲ ਕਰੀਏ ਤਾਂ ਤੁਹਾਡੇ ਵਾਲਾ ਹਿਸਾਬ ਵੀ ਗਰੀਬੀ 'ਚ ਦੱਬ ਕੇ ਰਹਿ ਗਈ ਹੈ ਮਿੱਟੀ ਨਾਲ ਮਿੱਟੀ ਹੋਣ ਦੀਆਂ ਲੇਕਿਨ ਉਹਦਾ ਸੁਪਨਾ ਪੂਰਾ ਨਹੀਂ ਹੋਇਆ ਆਵਾਜ਼ ਬਹੁਤ ਸੋਹਣੀ ਹੈ ਅਤੇ ਅਜੇ ਤੱਕ ਉਸਨੂੰ ਆਪਣਾ ਮੁਕਾਮ ਨਹੀਂ ਹਾਸਲ ਨਹੀਂ ਹੋਇਆ ਇਹ ਕਹਿੰਦਾ ਕਿ ਹੋ ਸਕਦਾ ਪਤਾ ਨਹੀਂ ਜਾਂ ਤਾਂ ਮੇਰੇ ਕਰਮਾਂ 'ਚ ਕੋਈ ਇਹੋ ਜਿਹੇ ਦਾ ਇਹਨਾਂ ਨੂੰ ਭੁਗਤਣਾ ਪੈ ਰਿਹਾ ਕਿ ਜਾਂ ਇਹਨਾਂ ਦੇ ਕਰਮਾਂ 'ਚ ਵੀ ਨਾਲ ਇੱਦਾਂ ਦਾ ਹੀ ਲਿਖਿਆ ਜਿਹੜਾ ਤਾਂ ਕਰਕੇ ਅਸੀਂ ਇਹਨੇ ਵੀ ਮਾਲਕਾ ਸਾਡੇ ਤੇ ਜੋ ਲਿਖਿਆ ਠੀਕ ਹੈ ਪਰ ਗਾੜੀ ਇਹਨਾਂ ਦਾ ਰਸਤਾ ਜਿਹੜਾ ਕਲੀਅਰ ਕਰ ਲਈ ਰੱਬ ਤੇ ਵੀ ਗੁੱਸਾ ਜਿਹਾ ਆਉਂਦਾ ਹੋਣਾ ਮੰਨ ਕੇ ਵੀ ਤੰਗੀ 'ਚ ਰਹਿਣਾ ਜੀ ਬਿਲਕੁਲ ਰੱਬ ਦਾ ਭਲਾ ਮਿੱਠਾ ਮੰਨਣ ਵਾਲੇ ਇਨਸਾਨ ਮਿਹਨਤ ਕਸ਼ ਜੋ ਕਿ ਭੱਠੇ ਦਾ ਕੰਮ ਕਰਕੇ ਸਾਰਾ ਪਰਿਵਾਰ ਅਤੇ ਰੋਜ਼ੀ ਰੋਟੀ ਕਮਾਉਂਦਾ ਹੈ ਸੋ ਇੱਕ ਵਾਰੀ ਫਿਰ ਦੁਬਾਰਾ ਚੱਲਦੇ ਹਾਂ ਉਸ ਧੀ ਕੋਲੋਂ ਰੂਹਾਨੀਅਤ ਕੋਲੋਂ ਗੱਲਬਾਤ ਕਰਦੇ ਹਾਂ ਇੱਕ ਮਿੰਟ ਰੂਹਾਨੀਅਤ ਜੀ ਆਇਓ ਹੁਣ ਜੀ ਗੱਲ ਕਰਦੇ ਵੀ ਤੁਸੀਂ ਤਾਂ ਚਲੋ ਸਿੰਗਰ ਹੈ ਜੀ ਤੁਹਾਡਾ ਆਈਡੀਅਲ ਕੌਣ ਹੈ ਤੁਸੀਂ ਕਿਹਨੂੰ ਮੰਨ ਕੇ ਤੁਰੇ ਸੀਗੇ ਕਿਹੜੇ ਸਿੰਗਰ ਨੂੰ ਮੰਨ ਕੇ ਸ਼ੁਰੂ ਤੋਂ ਹੀ ਯੂਨੀਵਰਸਿਟੀ 'ਚੋਂ ਕਰਦੇ ਜਾਂ ਹੁਣ 'ਚ ਕਰਨ ਲੱਗੇ ਇੱਕ ਵਾਰੀ ਮੱਠਾ ਬਰੂਹਾਂ ਨਾਲ ਵਾ ਦੇ ਭਾਵੇਂ ਜਿੰਦ ਮੇਰੀ ਖੁਰੇ ਬਣ ਲੂਣ ਦੀ ਡਲੀ ਚੱਲੋ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ ਚੱਲੋ ਕਹਿੰਦੀ ਮੈਂ ਤਾਂ ਜਾਣਾ ਸੋਹਣੇ ਯਾਰ ਦੀ ਗਲੀ ਜਿਵੇਂ ਕੋ ਤੁਸੀਂ ਆਵਾਜ਼ ਸੁਣੀ ਕਿੱਡੀ ਪਿਆਰੀ ਆਵਾਜ਼ ਹੈ ਰੂਆ ਸਿਸਟਰ ਜੀ ਦੇ ਫੈਨ ਨੇ ਉਹਨਾਂ ਨੂੰ ਫਾਲੋ ਕਰਦੇ ਨੇ ਅਤੇ ਉਹਨਾਂ ਦਾ ਗਾਣਾ ਗਾ ਕੇ ਵੀ ਸੁਣਾਇਆ ਵੀ ਕਿੱਡਾ ਪਿਆਰਾ ਆਵਾਜ਼ ਹੈ ਸੇਮ ਟੂ ਸੇਮ ਆਵਾਜ਼ ਹੈ ਸੋ ਮਦਦ ਮੰਗੀ ਹੈ ਕਿ ਸਾਡੇ ਰੱਬ ਦੇ ਸੋਤੇ ਕਈ ਕੋਈ ਨਾ ਕੋਈ ਰੱਬ ਦਾ ਵੀਰ ਰੱਬ ਦਾ ਪਿਆਰਾ ਜੋ ਕਿ ਕਈਆਂ ਦੇ ਗਰੀਬਾਂ ਦੀ ਬਾਂਹ ਵੀ ਫੜੀ ਹੈ ਇਸ ਕੁੜੀ ਦੀ ਇਸ ਭੈਣ ਦੀ ਵੀ ਬਾਂਹ ਫੜੋ ਤਾਂ ਜੋ ਇਹ ਆਪਣਾ ਸੁਪਨਾ ਪੂਰਾ ਕੁਛ ਕਰ ਸਕੇ ਕਿਉਂਕਿ ਸੁਪਨਾ ਇਹਦਾ ਨਹੀਂ ਸੀ ਸੁਪਨਾ ਦੇ ਬਾਪ ਦਾ ਸੀਗਾ ਬਾਪ ਤੋਂ ਇਹਨੇ ਲਿਆ ਅਤੇ ਇਹ ਹੁਣ ਆਪਣਾ ਸੁਪਨਾ ਪੂਰਾ ਕਰਨ ਵਾਸਤੇ ਮਦਦ ਦੀ ਗੁਹਾਰ ਲਗਾਈਏ ਸੋ ਆਪਾਂ ਇਹਨਾਂ ਕੋਈ ਇਹਨਾਂ ਦਾ ਕੰਟੈਕਟ ਨੰਬਰ ਲਵਾਂਗੇ ਤਾਂ ਜਿਹੜੇ ਮੇਰੇ ਵੀਰ ਭਰਾ ਨੇ ਇਹਨਾਂ ਨਾਲ ਗੱਲਬਾਤ ਕਰਨੀ ਹੋਵੇ ਸਿੱਧੀ ਗੱਲਬਾਤ ਕਰ ਸਕਦਾ ਅਤੇ ਇਹਨਾਂ ਬਾਰੇ ਜਾਣ ਸਕਦਾ ਜੇ ਬਾਂਹ ਵੀ ਫੜਨੀ ਮਦਦ ਕਰਨੀ ਹੈ ਅਤੇ ਉਹ ਵੀ ਕਰ ਸਕਦਾ ਸੋ ਤੁਹਾਡਾ ਮੋਬਾਈਲ ਨੰਬਰ ਦੱਸਿਓ 85 49 0 73 14 85 49 0 73 14 ਜੀ ਬਿਲਕੁਲ 85 73 0 49 14 85 49 0 73 14 ਜੀ ਆਹ ਠੀਕ ਜੇ ਮੇਰਾ ਗਲਤ ਹੋ ਗਿਆ ਜੀ ਬਿਲਕੁਲ ਸੋ ਇਸ ਲੜਕੀ ਦੀ ਇਹੀ ਖੁਆਇਸ਼ ਹੈ ਵੀ ਮੇਰਾ ਸੁਪਨਾ ਪੂਰਾ ਹੋ ਜਾਏ ਕੋਈ ਨਾ ਕੋਈ ਵੀਰ ਭਰਾ ਆ ਕੇ ਮੇਰੀ ਬਾਂਹ ਫੜੇ ਰੱਬ ਦਾ ਸਰੋਤਾ ਤਾਂ ਜੋ ਮੈਂ ਵੀ ਆਪਣਾ ਸੁਪਨਾ ਜੋ ਵੇਖਿਆ ਸੀਗਾ ਉਹ ਪੂਰਾ ਕਰ ਸਕਾਂ ਕਿਉਂਕਿ ਘੱਟੋ ਘੱਟ 10-12 ਸਾਲ ਹੋ ਗਿਆ ਇਸ ਨੂੰ ਗਾਉਂਦਿਆਂ ਰਿਆਜ਼ ਕਰਦਿਆਂ ਗਾਉਂਦਿਆਂ ਵੀ ਸਟੇਜਾਂ ਵੀ ਨਿੱਕੀਆਂ ਮੋਟੀਆਂ ਲਾਈਆਂ ਨੇ ਅਤੇ ਹੁਣ ਵੀ ਗਾ ਰਹੀ ਹੈ ਸੋ ਜਾਂਦੇ ਜਾਂਦੇ ਇੱਕ ਆਪਾਂ ਇੱਕ ਗੀਤ ਹੋਰ ਸੁਣਾਂਗੇ ਅਤੇ ਰੋਹਾਨੀ ਜੀ ਇੱਕ ਗੀਤ ਸੀਗਾ ਸੋਨੇ ਦੀਆਂ ਡੰਡੀਆਂ ਦਰਸ਼ਕਾਂ ਨੂੰ ਸੁਣਾ ਦਿਓ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਤੂੰ ਕੰਨਾਂ ਵਿੱਚ ਪਾ ਦੇ ਮੈਂ ਤੇਰੇ ਕੁਰਬਾਨ ਸੋਹਣਿਆ ਮੈਂ ਤੇਰੇ ਕੁਰਬਾਨ ਸੋਹਣਿਆ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਰੇਸ਼ਮੀ ਪਰਾਂ
रेशमी पर मैनू लै दे खट्टे रंग दिलेदार माइया लै दे मैनू चंग दूए फुला वाली कुड़ती सवा दे एरीज मेरी ला दे मैं तेरे कुर्बान सोने मैं तेरे कुर्बान सोने मैनू सोने दिया डंडिया ले आ दे मैनू सोने दिया डंडिया ले आ दे जी बिल्कुल तुसी इस भैन की आवाज़ भी सुनी है देख भी लिया सो ये भी अपील है साढ़े चैनल वालों भी माते वालों भी यही अपील है भी इसकी बाफड़ी है क्योंकि रब के स्रोते साढ़े बहुत ने प्यार करने वाले जिन्होंने इस लोड़वंदा दी गरीबा की बाह फड़ के उन्होंने अपने मुकाम तक पहुँचाया इस भैन की भी यही है भी मेरी कोई ना कोई बाह फड़े तो मैं अपना सुपना पूरा कर सकता किसी मुकाम तक पहुँच सकता क्योंकि गरीबी हेठा रह के ये सुपना पूरा हो नहीं सकता सो लोड़ है किसी को अगे आने की किसी भरा अगे आने की इस परिवार की बांह फड़न की सो नंबर दिता गया है नंबर से कंटैक्ट भी कर सकते हो रबता काम करके गलबात भी कर सकते हो।